नींद जदों तुसी ना सो ना, फिर नींद दा जदों जोर पैंदा है फिर नींद बड़ी आउंदी है, फिर कट्ठे बंदा कट्ठे 24 घंटे भी सो सकदा। एक बार बहन अपना ऐसी की मैंने वॉमिटिंग आ रही है, मैं जाना मामा कहते वॉमिटिंग आ गई है, इन्फेक्शन सारी निकल गई है, हूँ तू जा सकी। साडे पड़ोसी सी उन्हां दी फैमिली ना भाजी थाईलैंड रहिंदी सी, ते वो एक अजकल तो इतने बहुत कॉमनली मिलते हो भूतों वाले मास्क, नहीं मिल जाते पूरा कवर हो जाता है जिस वाल वूल लगे होंगे मुखोटा नहीं पूरा मास्क रबड़ वाला, वो उतों लैके आते ऐसी ऐसी चीज़ा। एक दिन उन्होंने थोड़ा दिखाता, मैं यार मैनू देना जरा, कहते की करेंगे, मैं थोड़ी देर शाम का वेला होया नेरा हो गया, वो मास्क पा के मैं ते मेरा दोस्त असि सड़क पर निकल गए, रिक्शे वाला जा रहा जिन्होंने हाथ दिता, मैं भैया माचिस है। रिक्शे वाले ने अपनी जिंदगी इतनी स्पीड ना रिक्शा नहीं बुझाया होना। साडा टाइम थोड़ा पुराना टाइप सी, असीं कोई ज़्यादा बहाने नहीं सी बनाने पैंदे, सानूं पता ही जाना ते पैना ही है जी, ते क्यों नहीं इन्ना चंगा वी पहलां हुण जा ही जाओ। राय मैनूं मिलण लई आए सी, मैं यूके गया सी हुणे 2 महीने पहलां, तां राय मैनूं उत्थे मिलण लई आए, उन्हां दा मैनूं कॉल आया कहिंदे भाजी मैं मिलना चाहुंदा जी, ते मैं कहा जो कोई गल नहीं, ते उह मिलण आए ते बड़ा फैन ही है मेरा बेसिकली, तो मैनू कहिंदा भी भाजी आपां कुछ करिए भी सोचो मेरे बारे भी कुछ भी कुछ किसी तरीके आपां इकट्ठे करिए कुछ, तो मैं कहा यार सोचदा हुण उदों एकदम तो मेरे भी माइंड च कुछ नहीं आया, तो जदों असी बिस्मात दा गाना प्लैन किया तो राय पनेसर दा ही एक वीडियो सीगा नींद बड़ी आउंदी जो बहुत वायरल होया सी, ओ मतलब उन्हें तो उदा ही ढोल दे नाल गाँदा तो है नहीं बोलता, उन्हें उदा ही बनाया हुआ सी, काफ़ी लोगों ने काफ़ी व्यूज सके वायरल सीगा बहुत, तो मैं क्या यार इस चीज़ नू लै के आपां जे गाना बनाइए बच्चों के पॉइंट ऑफ व्यू नाल। दस पुत तेरा है दे दोन कास तो चंगा भला हसदा सी मोन कास तो अजे दे दरवाजे तो बोझ चकी खरे आ मैं चंगी तरह जानदा है कौन कास तो कुछ इत्थे चांदी चमकाउणा चाहुंदे ने कुछ तैनू फर थले लाउणा चाहुंदे ने ਕੁਝ ਇੱਥੇ ਆਏ ਬੜੇ ਭੁੱਖੇ ਫਿਮਦੇ ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ ਨੇ ਮੁਸੀਬਤ ਤਾਂ ਮਦਾ ਤੇ ਪਈ ਰਹਿੰਦੀ ਹੈ ਦੱਬੀ ਨਾ ਤੂੰ ਦੁਨੀਆ ਸਵਾਦ ਲੈਂਦੀ ਹੈ ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ ਇੱਥੇ ਬੰਨਾ ਮਿਹਾਈ ਰੇਤ ਮਿਲੂਗੀ ਨਿਤ ਕੰਟਰੋਵਲ ਸੀ ਕਰੇਤ ਮਿਲੂਗੀ ਧਰਮਾਂ ਦੇ ਨਾਮ ਤੇ ਦਵੇਤ ਮਿਲੂਗੀ ਸੱਚ ਬੋਲੇਗਾ ਤਾਂ ਮਿਲੂ 295 ਜੇ ਕਰੇਗਾ ਤੇਰੇ ਕੀ ਪੋਤੇ ਹੇਤ ਮਿਲੂਗੀ। 14 नवंबर यानी चिल्ड्रन डे बच्चों लिए बहुत ज़्यादा खास होंगे है तो साढ़े लिए भी, क्योंकि बच्चे साढ़े सारे की जिंदगी दे रौनक लगाते हैं, लेकिन इस बार रौनक होर ज़्यादा वधा आ रहे हैं द मोस्ट फेमस म्यूजिक डायरेक्टर सचिन आहूजा ते बिस्मा सिंह। सत श्री अकाल सर। सत श्री अकाल जी। क्या हाल चाल ने? बहुत वधिया, तुसी सुनाओ? बहुत वधिया, बहुत बहुत बधाई है, तुहाडा नवा गाना आ रहा है। थैंक यू जी, थैंक यू सो मच। सो गाने का टाइटल ना बहुत यूनिक है, नींद बड़ी आउंदी है। सब तो पहला तो तुम दसो कि तुहानूं किन्नी किन्नी नींद आउंदी है, जां फिर तुसीं घट सोण वाले चो, जां फिर किदां, कई इदां दे बंदे हुंदे ना कि जो हुंदा होण दो यार मैं तो सोणा है। नहीं मैं उहनां चो तां नहीं आ, खैर जो हुंदा होण दो। हाँ मैनूं तां खैर मैं तां घट सोणा, मैं तां मतलब लिमिटेड ही मेरी स्लीप है, लेकिन नींद जदों ਤੁਸੀਂ ਨਾ ਸੋ ਨਾ ਫਿਰ ਨੀਂਦ ਦਾ ਜਦੋਂ ਜ਼ੋਰ ਪੈਂਦਾ ਹੈ ਫਿਰ ਨੀਂਦ ਬੜੀ ਆਉਂਦੀ ਹੈ, ਫਿਰ ਇਕੱਠੇ ਬੰਦਾ ਇਕੱਠੇ 24 ਘੰਟੇ ਵੀ ਸੌ ਸਕਦਾ। ਕਿਉਂਕਿ ਨਾ ਜਿਹੜੇ ਮਿਊਜ਼ਿਕ ਲਵਰ ਹੁੰਦੇ ਨੇ ਮੈਂ ਸੁਣਿਆ ਕਿ ਰਾਤਾਂ ਨੂੰ ਜਾਗ ਜਾਗ ਕੇ ਸਿਰਫ ਕੰਮ ਕੰਮ ਕੰਮ। ਨਹੀਂ ਉਹ ਰਾਤਾਂ ਨੂੰ ਜਾਗਣ ਵਾਲਾ ਕੋਨਸੈਪਟ ਵੀ ਹੈਗਾ, ਕਈਆਂ ਨੂੰ ਵਹਿਮ ਹੈ ਕਿ ਵੀ ਰਾਤ ਨੂੰ ਜਾਗ ਕੇ ਵਧੀਆ ਕੰਮ ਹੁੰਦਾ, ਮੈਂ ਵੀ 17-18 ਸਾਲ ਰਾਤ ਨੂੰ ਜਾਗ ਕੇ ਸਾਰੀ ਰਾਤ ਵੀ ਕੰਮ ਕੀਤਾ ਨਾਲ ਸਾਰਾ ਦਿਨ ਵੀ, ਮੈਂ ਟੋਟਲ 3 ਘੰਟੇ ਸੌਂਦਾ ਹੁੰਦਾ ਸੀ। ਹਾਂਜੀ, ਅਤੇ ਫਿਰ ਅਲਟੀਮੇਟਲੀ ਸਮਝ ਆ ਗਿਆ ਕਿ ਵੀ ਇਹ ਕੋਈ ਬਹੁਤੀ ਸਿਆਣੀ ਗੱਲ ਨਹੀਂ, ਦਿਨੇ ਕੰਮ ਕਰ ਲਓ ਰਾਤ ਨੂੰ ਸੌ ਜਾਣਾ ਚਾਹੀਦਾ। ਸਚਿਨ ਜੀ ਅਸੀਂ ਸਾਰੇ ਜਾਣਦੇ ਹਾਂ ਕਿ ਜਦੋਂ ਵੀ ਸਚਿਨ ਜੀ ਆਉਂਦੇ ਨੇ ਹਮੇਸ਼ਾ ਰੌਕ ਕਰਦੇ ਨੇ ਅਤੇ ਕੁਛ ਨਵਾਂ ਕਰਦੇ ਨੇ, ਇਸ ਵਾਰ ਵੀ ਕੁਛ ਨਵਾਂ ਤੁਸੀਂ ਕਰ ਰਹੇ ਹੋ, ਤੁਹਾਡੇ ਗਾਣੇ ਦੇ ਥਰੂ ਇੱਕ ਬੱਚਾ ਡੈਬਿਊ ਕਰਨ ਵਾਲਾ ਹੈ, ਹੈ ਨਾ, ਅਤੇ ਇਹ ਜ਼ਰੂਰ ਜਾਣਨਾ ਚਾਹਾਂਗੇ ਕਿ ਬੱਚੇ ਨਾਲ ਕੰਮ ਕਰਨ ਦਾ ਐਕਸਪੀਰੀਅੰਸ ਕਿੱਦਾਂ ਦਾ ਹੁੰਦਾ ਹੈ, ਕਿਉਂਕਿ ਨਾ ਬੱਚੇ ਬੜੇ ਚੁਲਬੁਲੇ ਹੁੰਦੇ ਆ, ਉਹਨਾਂ ਨੂੰ ਟਿਕਾਉਣਾ, ਡਬਿੰਗ ਦੇ ਟਾਈਮ ਦੇ ਵਿੱਚ ਤਾਂ ਸਿੰਗਰਸ ਕਈ ਵਾਰੀ ਨਾ ਸੁਰ ਤਾਲ 'ਤੇ ਕਈ ਜਗ੍ਹਾ 'ਤੇ ਅੜੀ ਹੋ ਜਾਂਦੀ ਹੈ, ਸੋ ਸਾਨੂੰ ਉਹ ਐਕਸਪੀਰੀਅੰਸ ਜ਼ਰੂਰ ਦੱਸਿਓ ਕਿ ਕਿਹੜੀਆਂ ਅਜਿਹੀਆਂ ਚੀਜ਼ਾਂ ਸੀਗੀਆਂ ਜੋ ਕਿ ਬੜੀ ਈਜ਼ ਦੇ ਨਾਲ ਨਿਕਲ ਗਈਆਂ ਅਤੇ ਕਿਹੜੀਆਂ ਅਜਿਹੀਆਂ ਚੀਜ਼ਾਂ ਸੀਗੀਆਂ ਜਿਹਦੇ ਵਿੱਚ ਬਹੁਤ ਜ਼ਿਆਦਾ ਡਿਫਿਕਲਟੀ ਆਈ ਹੈ। ਦੇਖੋ ਬੱਚਿਆਂ ਦੇ ਨਾਲ ਕੰਮ ਕਰਨਾ ਆਪਣੇ ਆਪ 'ਚ ਇੱਕ ਕਿਉਂਕਿ ਟਾਸਕ ਹੁੰਦਾ ਹੈ, ਬਿਕੋਜ਼ ਬੱਚੇ
उन्हें ज़्यादा चीज़ों को शायद समझते नहीं है और उन्होंने चीज़ एक्सप्लेन करना और एक्सप्रेशन एक्सप्लेन करना, क्योंकि वड्डा बंदा जिन्हों सारिया गल् समझ आदि वो तो चलो उस चीज़ को समझ के वह कर लेंदा, लेकिन बच्चों के केस च ऐसा नहीं होंगे, उन्होंने थोड़ा बहुत एक्सप्लेन करना पैदा। लेकिन इस बच्चे के केस च ऐसा नहीं है, क्योंकि ये बहुत मतलब मैं कहांगा ये ब्लैसड है बच्चा, स्मार्ट है, इनू यदि पिकअप बहुत फास्ट है, इनू कोई भी चीज़ दसोगे तो उसी एक बारी दसी दो बारी दसी ये कर लेगा। सो मैनू ये मतलब टचवुड कोई प्रॉब्लम आई नहीं, ऑडियो बनाया असी जो बिल्कुल भी स्मूथली, मतलब मेरी उम्मीद तो ज़्यादा इन्हें बैटर गाया। मैनू एक टेंशन जरूर सी कि जदों वीडियो करना है, क्योंकि वीडियो दे विच एक्ट भी करना है और तुसी हुणे वीडियो देखी है तुसी एक्टिंग भी देख ही ली है इहदी, ते मैनू इह सीगा क्योंकि पहली बारी एक्टिंग वाला काम करना है ते भी किते उत्थे गड़बड़ ना कर जे, बच्चा कॉन्शियस हो जाता है, तुसी बच्चे नू ज़्यादा कुछ कह भी नहीं सकते और जे बच्चे का मूड खराब हो गया, बच्चे ने कहता भी मैं तो नहीं कर सकता, सब कुछ खराब। लेकिन इसने ऐसा वधिया परफॉर्म किया, ऐसा वधिया एक्ट किया कि दिल खुश हो गया सारे दा। राय पनेसर जी की जो गल करिए, लॉकडाउन दौरान उन्होंने सानू सारे नू बहुत ज़्यादा एंटरटेन किया, उन्होंने एक वीडियो वायरल हुई सी, फोटो खिंच मेरी, सो तुहाडे दिमाग च किवें आया कि जो तुसी ना बिस्मार्ट नू लॉन्च कर रहे हो फिर सोचो कि नहीं उन्होंने ढोल की थाप जो है होनी जरूरी है? एक्चुअली राय मैनू मिलन लिए आए सी, मैं यूके गया सी हुणे 2 महीने पहला, तो राय मैनू उत्थे मिलन लिए आए, उन्होंने मैंने कॉल आया कहिंदे भाजी मैं मिलना चाहुंदा, तो मैं कहा आ जाओ कोई गल नहीं, तो वो मिलन आए तो बड़ा फैन ही है मेरा बेसिकली, तो मैनू कहिंदा भी भाजी आप कुछ करिए भी सोचो मेरे बारे भी कुछ भी कुछ किसी तरीके आप इकट्ठे करिए कुछ, तो मैं कहा यार सोचदा हूँ उदो एकदम तो मेरे भी माइंड कुछ नहीं आया, तो जदों असी बिस्मार्ट का गाना प्लैन किया तो राय पनेसर का ही एक वीडियो सीगा नींद बड़ी आँदी जो बहुत वायरल होया सी, ओ मतलब उन्हें तो उदा ही ढोल दे नाल गांदा तो है नहीं बोलता, उन्हें उदा ही बनाया होया सी, काफ़ी लोगों ने काफ़ी व्यूज सीगे वायरल सीगा बहुत, तो मैं कहा यार इस चीज़ नूं लैके आपां जे गाना बनाईए बच्चों के पॉइंट ऑफ व्यू नाल, फिर मैं जो साडे राइटर है मनप्रीत केसर उन्होंने मैं फोन किया, मैं कहा भी ये हुक लाइन है और मैनू बच्चों के पॉइंट ऑफ व्यू नाल गाना चाहिए और उस मैं ये गल्लां चाहीदियां, तो भी इन्हों देख किदा हो सकता, सो उन्हें गाना लिखा और बहुत खूबसूरत गाना लिखा, बस फिर मैं भाजी नाल शेयर किया तो इन्हों वधिया लग्या, बस इस तरीके नाल फिर मैं राय नू बुलाया स्पैशली यूके तो, मैं कहा तेनू हुण इस गाने आप फीचर करांगे और फिर वीडियो च भी फीचर किया, कॉन्सैप्ट ऐसा डिजाइन किया कि वह आउट ऑफ द प्लेस ना लगे भी की कर रहा ये, सो सारिया चीज़ा फिर तरीके नाल। सो वीडियो दे विच मतलब राज धालीवाल दी अदायगी असी सारे दीवाने हाँ, किवें सोचा कि नहीं इत्थे इन्हां नूं बणदा है लैणा? एक्चुअली मदर दा कैरेक्टर करना सी ते असी कई नाम डिस्कस कीते ते फिर मैं राज जी दे नाल काफ़ी साडा मेल मिलाप हुंदा रहिंदा, क्योंकि साडे स्टूडियो अंदर रहिंदे डबिंग दे लई, क्योंकि इत्थे फिल्म्स दी डबिंग्स हुंदियां, तो उन्होंने नाल काफ़ी साडा अच्छा रिलेशन, तो फिर मेरे माइंड च आया मैं अपने डायरेक्टर नाल अंकुर चौधरी ने जो उन्होंने नाल मैं डिस्कस किया, मैं क्या भी आप जो राज जी नूं कास्ट करिए, क्योंकि जिदा की मदर मैं विजुअलाइज कर रहा सी वो एग्जैक्टली उही फेस सी कि जो मतलब जिदा के अजकल के पेरेंट्स होंगे भी मॉडर्न भी ने और एक जो माँ का कैरेक्टर हुंदा है बच्चों नूं थोड़ा खड़का के रखने वाला, मैं कहा वो बहुत अच्छे लगनगे और टचवुड उन्होंने बहुत अच्छा काम किया और बड़ा मज़ा आया। बच्चे बच्चे की कहानी होंगी है भी सवेरे स्कूल नहीं जाना लख बहाने, तो ये ना पोस्टर जिन्ना यूनीक नज़र आ रहा है, एक पास कूल डूड राय जी तो दूजे पास ये अपने नोटी अंदाज दे विच खड़े ने, राज धालीवाल जी एकदम हैरान हो की रहे, बस ये हो रहा भी हैरान ने सारे भी बच्चा चाह की रहा भी इन्हों नींद तो अलावा कुछ होर सोचता ही नहीं सो ये असी जदों शूट किया उस दौरान असी पिक्चर क्लिक की सी, तो फोटो बहुत मैनू अच्छी लगी यूनीक लगी, मैं क्या चल ये पोस्टर बना दें
ਸੋ ਬੜਾ ਅੱਛਾ ਅੱਛਾ ਐਕਸਪੀਰੀਅੰਸ ਸੀ, ਬੜਾ ਮਜ਼ਾ ਆਇਆ। ਜਦੋਂ ਤੁਸੀਂ ਇਹਨਾਂ ਦੇ ਨਾਲ ਬਿਸਮਾਤ ਦੇ ਨਾਲ ਡਬਿੰਗ ਕਰ ਰਹੇ ਸੀ, ਤੁਹਾਡੇ ਬਚਪਨ ਦੇ ਕਿਹੜੇ ਕਿਹੜੇ ਜਿਹੜੀਆਂ ਯਾਦਾਂ ਹੁੰਦੀਆਂ ਨੇ ਸਾਰੇ ਦੀ ਲਾਈਫ ਦੇ ਵਿੱਚ, ਬਚਪਨ ਦਾ ਇੱਕ ਖਾਸ ਮੂਮੈਂਟ, ਖੱਟੀਆਂ ਮਿੱਠੀਆਂ ਯਾਦਾਂ, ਕਿਹੜੀ ਕਿਹੜੀ ਯਾਦਾਂ ਤੁਹਾਡੀ ਅੱਖਾਂ ਦੇ ਸਾਹਮਣੇ ਵਿਜ਼ੂਅਲਾਈਜ਼ ਹੋ ਰਿਹਾ ਸੀ? ਦੇਖੋ, ਬਚਪਨ ਇੱਕ ਐਸੀ ਚੀਜ਼ ਹੈ ਉਹਨੂੰ ਕਦੇ ਵੀ ਇਨਸਾਨ ਨਾ ਭੁੱਲਦਾ ਨਹੀਂ ਹੈ, ਅਤੇ ਬਚਪਨ ਦਾ ਜੋ ਟਾਈਮ ਹੈ ਉਹ ਬਹੁਤ ਇੰਟਰਸਟਿੰਗ ਹੀ ਹੁੰਦਾ ਮੋਸਟਲੀ ਸਾਰਿਆਂ ਦਾ, ਕਈਆਂ ਦੀ ਜ਼ਿੰਦਗੀ 'ਚ। ਚਲੋ ਮੈਂ ਨਹੀਂ ਕਹਿੰਦਾ ਕਿ ਵੀ ਅੱਛਾ ਹੋਏਗਾ ਜਾਂ ਇੱਦਾਂ, ਲਾਈਫ ਸਾਰਿਆਂ ਦੀ ਆਪਣੀ ਆਪਣੀ ਅਲੱਗ ਅਲੱਗ ਹੈ। ਸੋ ਯਾਦਾਂ ਤਾਂ ਹਮੇਸ਼ਾ ਹੀ ਆਉਂਦੀਆਂ ਰਹਿੰਦੀਆਂ ਬਚਪਨ ਦੀਆਂ, ਕਿਉਂਕਿ ਅਸੀਂ ਆਪਣੇ ਬੱਚਿਆਂ ਨਾਲ ਵੀ ਡਿਸਕਸ ਕਰਦੇ ਹਾਂ, ਉਹਨਾਂ ਨੂੰ ਆਪਣੇ ਬਚਪਨ ਦੀਆਂ ਕਹਾਣੀਆਂ ਸੁਣਾਉਂਦੇ ਹਾਂ, ਅਤੇ ਉਹਨਾਂ ਦੀਆਂ ਸ਼ਰਾਰਤਾਂ 'ਚ ਆਪਣਾ ਬਚਪਨ ਦੇਖਦੇ ਹਾਂ, ਅਤੇ ਸਾਨੂੰ ਲੱਗਦਾ ਵੀ ਹਾਂ ਇਹ ਅਸੀਂ ਵੀ ਸੀਗੇ ਇੱਦਾਂ ਦੇ। ਤਾਂ ਮੈਂ ਤਾਂ ਇਸ ਕਰਕੇ ਆਪਣੇ ਬੱਚਿਆਂ ਨੂੰ ਕੁਝ ਕਹਿੰਦਾ ਹੀ ਨਹੀਂ, ਉਹ ਸ਼ਰਾਰਤਾਂ ਕਰਨਾ ਮੈਂ ਕਰੀ ਜਾਓ। ਤੁਸੀਂ ਕਿੰਨੀ ਸ਼ਰਾਰਤਾਂ ਕਰਦੇ? ਮੈਂ ਕਰ ਹੀ ਲੈਂਦਾ ਸੀ ਕਾਫੀ। ਇਹ ਤੁਹਾਡੇ ਵੀ ਬਹਾਨੇ ਹੁੰਦੇ ਸੀ ਮੈਂ ਸਕੂਲ ਨਹੀਂ ਜਾਣਾ? ਨਹੀਂ, ਇਹ ਮੇਰਾ ਸਕੂਲ ਵਾਲਾ ਨਹੀਂ ਸੀਗਾ, ਮੈਂ ਸਕੂਲ ਜਾਣਾ ਠੀਕ ਲੱਗਦਾ ਸੀ ਮੈਨੂੰ, ਮੈਂ ਪੜ੍ਹਾਈ 'ਚ ਵੀ ਠੀਕ ਸੀ, ਅਤੇ ਉਸ ਤੋਂ ਇਲਾਵਾ ਬਹੁਤ ਕੁਛ ਕੀਤਾ ਅਸੀਂ। ਕਿਹੜੀਆਂ ਕਿਹੜੀਆਂ? ਇੱਕ ਦੋ। ਇੱਕ ਵਾਰੀ ਸਾਡੇ ਪੜੋਸੀ ਸੀਗੇ, ਇਹ ਕਹਾਣੀ ਮੇਰੇ ਬੱਚਿਆਂ ਨੇ ਸੁਣੀ ਹੋਈ ਹੈ ਵੈਸੇ, ਸਾਡੇ ਪੜੋਸੀ ਸੀ, ਉਹਨਾਂ ਦੀ ਇੱਕ ਫੈਮਿਲੀ ਨਾ ਭਾਅ ਜੀ ਥਾਈਲੈਂਡ ਰਹਿੰਦੇ ਸੀ, ਅਤੇ ਉਹ ਇੱਕ ਅੱਜ ਕੱਲ੍ਹ ਤਾਂ ਇੱਥੇ ਬਹੁਤ ਕਾਮਨਲੀ ਮਿਲਦੇ ਉਹ ਭੂਤਾਂ ਵਾਲੇ ਮਾਸਕ ਨਹੀਂ ਮਿਲ ਜਾਂਦੇ, ਪੂਰਾ ਕਵਰ ਹੋ ਜਾਂਦਾ ਜਿਸ 'ਚ ਵਾਲ ਵੂਲ ਲੱਗੇ ਹੁੰਦੇ ਆ, ਮਖੋਟਾ ਨਹੀਂ ਪੂਰਾ ਮਾਸਕ ਰਬੜ ਵਾਲਾ, ਉਹ ਉੱਥੋਂ ਲੈ ਕੇ ਆਉਂਦੇ ਸੀ ਅਸੀਂ ਅਸੀਂ ਚੀਜ਼ਾਂ। ਇੱਕ ਦਿਨ ਉਹਨਾਂ ਨੇ ਤੁਹਾਨੂੰ ਦਿਖਾ ਤਾ, ਮੈਂ ਕਿਹਾ ਯਾਰ ਮੈਨੂੰ ਦੇਣਾ ਜ਼ਰਾ, ਕਹਿੰਦੇ ਕੀ ਕਰੇਗਾ, ਮੈਂ ਕਿਹਾ ਥੋੜ੍ਹੀ ਦੇਰ। ਸ਼ਾਮ ਦਾ ਵੇਲਾ ਹੋਇਆ, ਹਨੇਰਾ ਹੋ ਗਿਆ, ਉਹ ਮਾਸਕ ਪਾ ਕੇ ਮੈਂ ਅਤੇ ਮੇਰਾ ਇੱਕ ਦੋਸਤ ਅਸੀਂ ਸੜਕ 'ਤੇ ਨਿਕਲ ਗਏ, ਰਿਕਸ਼ੇ ਵਾਲਾ ਜਾ ਰਿਹਾ ਸੀ, ਉਹਨੂੰ ਹੱਥ ਦਿੱਤਾ, ਮੈਂ ਕਿਹਾ ਬਈਆ ਮਾਚਿਸ ਹੈ। ਰਿਕਸ਼ੇ ਵਾਲੇ ਨੇ ਆਪਣੀ ਜ਼ਿੰਦਗੀ 'ਚ ਇੰਨੀ ਸਪੀਡ ਨਾਲ ਰਿਕਸ਼ਾ ਨਹੀਂ ਭਜਾਇਆ ਹੋਣਾ। ਫਿਰ ਅਸੀਂ ਆ ਗਏ, ਸਾਡੀ ਗਲੀ 'ਚ ਚੌਕੀਦਾਰ ਹੁੰਦਾ ਸੀ, ਉਹ ਬੈਗ ਸੀਗੀ ਉਹਦੀ, ਮੈਂ ਕਿਹਾ ਆ ਗਏ, ਮੈਂ ਕਿਹਾ ਬਈਆ ਹਾਂ, ਮੈਂ ਕਿਹਾ ਮਾਚਿਸ ਹੈ। ਉਹ ਵਿਚਾਰੇ ਨੂੰ, ਉਹ ਤਾਂ ਖੈਰ ਬਦਤਮੀਜ਼ੀ ਸੀ ਸਾਡੀ, ਉਹ ਵਿਚਾਰੇ ਨੂੰ ਡਰਦੇ ਮਾਰੇ ਬੁਖਾਰ ਚੜ੍ਹ ਗਿਆ। ਸੋ ਇੱਦਾਂ ਦੀਆਂ ਕਰਤੂਤਾਂ ਅਸੀਂ ਬਹੁਤ ਕੀਤੀਆਂ ਲਾਈਫ 'ਚ, ਬਟ ਉਹ ਠੀਕ ਹੈ, ਬਚਪਨ ਹੁੰਦਾ ਹੈ, ਲੋਕ ਮਾਫ਼ ਵੀ ਕਰ ਦਿੰਦੇ ਆ ਗਲਤੀਆਂ ਨੂੰ। ਸੀਰੀਅਸਲੀ ਬੱਚੇ ਹੁੰਦੇ ਆ ਮੰਨਦੇ ਸੱਚੇ। ਸਰ, ਇਸ ਗਾਣੇ ਦੇ ਵਿੱਚ, ਪੋਸਟਰ ਦੇ ਵਿੱਚ ਤਾਂ ਤੁਸੀਂ ਕਿਤੇ ਨਜ਼ਰ ਨਹੀਂ ਆ ਰਹੇ, ਅਤੇ ਇੱਕ ਤੁਸੀਂ ਇੰਸਟਾਗ੍ਰਾਮ 'ਤੇ ਵੀਡੀਓ ਸ਼ੇਅਰ ਕੀਤੀ ਹੈ, ਲੱਗ ਰਿਹਾ ਬਿਹਾਇੰਡ ਦਾ ਸੀਨ ਹੈ ਗਾਣੇ ਦਾ, ਅਤੇ ਕੀ ਕੋਈ ਸਪੈਸ਼ਲ ਸਰਪ੍ਰਾਈਜ਼ ਹੈ ਕਿ ਤੁਸੀਂ ਵੀਡੀਓ ਦੇ ਵਿੱਚ ਕੋਈ ਐਕਸਟਰਾ ਜੋ ਕਹਿ ਸਕਦੇ ਹਾਂ ਐਫਰਟ ਪਾ ਰਹੇ ਹੋ? ਨਹੀਂ ਨਹੀਂ ਨਹੀਂ, ਵੀਡੀਓ ਮੈਂ ਮਤਲਬ ਕੋਨਸੈਪਟ ਸਾਰਾ ਮੈਂ ਹੀ ਡਿਜ਼ਾਈਨ ਕੀਤਾ ਸੀ ਆਪਣੇ ਡਾਇਰੈਕਟਰ ਦੇ ਨਾਲ, ਅਤੇ ਉੱਦਾਂ ਸ਼ੂਟ 'ਤੇ ਮੈਂ ਪੂਰਾ ਟਾਈਮ ਸੀਗਾ, ਬਟ ਮੈਂ ਫੀਚਰ ਨਹੀਂ ਕੀਤਾ ਵੀਡੀਓ 'ਚ, ਕਿਉਂਕਿ ਰਾਏ ਪਨੇਸਰ ਅਤੇ ਰਾਜ ਜੀ ਸੀਗੇ, ਔਰ ਅਨਨੈਸੈਸਰਲੀ ਫੀਚਰ ਕਰਨਾ ਮੈਨੂੰ ਚੰਗਾ ਨਹੀਂ ਲੱਗਦਾ। ਅਤੇ ਹਾਲਾਂਕਿ ਪੰਜਾਬੀ ਮਿਊਜ਼ਿਕ ਇੰਡਸਟਰੀ 'ਚ ਫੀਚਰਿੰਗ ਸ਼ੁਰੂ ਹੀ ਮੈਂ ਕੀਤੀ ਸੀ, ਮੈਂ ਸਭ ਤੋਂ ਪਹਿਲਾਂ ਮਿਊਜ਼ਿਕ ਪ੍ਰੋਡਿਊਸਰ ਸੀ ਜਿਹਨੇ ਕਿਸੇ ਗਾਣੇ 'ਚ ਫੀਚਰ ਕੀਤਾ ਸੀ। ਸੋ ਕਰ ਲਏ ਗਾਣੇ, ਬਹੁਤ ਕਰ ਲਏ ਆ ਫੀਚਰਿੰਗ ਵਾਲੇ, ਹੁਣ ਠੀਕ ਹੈ, ਆਮ ਗੁੱਡ, ਮੈਂ ਖੁਸ਼ ਹਾਂ। ਹਾਏ ਬਿਸਮਾਤ, ਕੀ ਹਾਲ ਚਾਲ ਨੇ? ਠੀਕ ਹੈ। ਕਿੱਦਾਂ ਦਾ ਲੱਗਿਆ ਤੁਹਾਨੂੰ ਗਾਣਾ ਗਾ ਕੇ ਸਰ ਦੇ ਨਾਲ? ਬਹੁਤ ਚੰਗਾ। ਹੈ, ਮਸਤੀ ਕੀਤੀ ਸੀ? ਬਹੁਤ ਜ਼ਿਆਦਾ। ਇਹ ਗਾਣਾ ਕਿਵੇਂ ਯਾਦ ਕੀਤਾ ਤੁਸੀਂ? ਇਹ ਆਪੇ। ਸਕੂਲ ਜਾਣਾ ਚੰਗਾ ਲੱਗਦਾ? ਨਹੀਂ ਨਹੀਂ। ਕਿਹੜੇ ਕਿਹੜੇ ਬਹਾਨੇ ਬਣਾਉਂਦੇ ਦੱਸੋ? ਬਹੁਤ ਜ਼ਿਆਦਾ। ਕਿਹੜੇ ਕਿਹੜੇ? ਇੱਕ ਵਾਰੀ ਬਹਾਨ ਆਪਣਾ ਸੀਗੀ, ਮੈਨੂੰ ਵੋਮਟਿੰਗ ਆ ਰਹੀ ਆ, ਮੈਂ ਜਾਣਾ, ਮੰਮਾ ਕਹਿੰਦੇ ਵੋਮਟਿੰਗ ਆ ਗਈ ਆ ਅਤੇ ਇਨਫੈਕਸ਼ਨ ਸਾਰੀ ਨਿਕਲ ਗਈ ਆ ਅਤੇ ਹੁਣ ਤੂੰ ਜਾ ਸਕੂਲ। ਸਰ, ਤੁਸੀਂ ਜ਼ਰੂਰ ਦੱਸਿਓ ਕਿ ਬਿਸਮਾਤ ਦੇ ਨਾਲ ਜਦੋਂ ਤੁਸੀਂ ਕੰਮ ਕਰ ਰਹੇ ਸੀ, ਕਿੰਨੇ ਕੁ ਬੱਚੇ ਦੇ ਨਾਲ ਬੱਚਾ ਬਣੀ ਸੀ ਤੁਸੀਂ? ਬੱਚੇ ਦੇ ਨਾਲ ਬੱਚਾ ਤਾਂ ਜਦੋਂ ਉਹਦਾ ਰਿਕਾਰਡ ਕਰ ਰਹੇ ਸੀ ਵੋਕਲ, ਤਾਂ ਉਹਨੂੰ ਉਸ ਤਰੀਕੇ ਨਾਲ ਸਮਝਾਉਣਾ ਪੈਂਦਾ ਸੀ, ਕਿਉਂਕਿ ਮੈਂ ਬਹੁਤ ਜ਼ਿਆਦਾ ਮੈਚੋਰ ਤਰੀਕੇ ਨਾਲ ਜੇ ਸਮਝਾਉਂਦਾ ਤਾਂ ਉਹਨੂੰ ਸ਼ਾਇਦ ਸਮਝ ਹੀ ਨਹੀਂ ਆਉਣੀ ਸੀ ਮੇਰੀ ਗੱਲ, ਫਿਰ ਉਹਨੂੰ ਉਹਦੀ ਲੈਂਗੁਏਜ 'ਚ ਹੀ ਦੱਸਣਾ ਪੈਂਦਾ ਸੀ ਵੀ ਹਾਂ ਇੱਥੇ ਇਹ ਚੀਜ਼ ਠੀਕ ਨਹੀਂ ਹੈ, ਇਹਨੂੰ ਇੱਦਾਂ ਕਰ ਲਓ, ਇਹਨਾਂ ਨੂੰ ਇੱਦਾਂ ਕਰ ਲਓ। ਅਤੇ ਉਹ ਬਹੁਤ ਸਮਾਰਟ ਬੱਚਾ ਸਾਡਾ, ਸ਼ੇਅਰ ਬੱਚਾ, ਇਹ ਬਹੁਤ ਜਲਦੀ ਸਮਝ ਜਾਂਦਾ। ਸੋਸ਼ਲ ਮੀਡੀਆ 'ਤੇ ਹਰ ਇੱਕ ਪੋਸਟ ਤੁਹਾਡੀ ਦੇਖ ਰਹੇ ਹਾਂ, ਇਸ ਗਾਣੇ ਨੂੰ ਲੈ ਕੇ ਬਹੁਤ ਜ਼ਿਆਦਾ ਮਸਤੀ ਕਰਦੇ ਹੋਏ ਸੱਚੀ ਨਜ਼ਰ ਆ ਰਹੇ ਹੋ। ਸੋ ਬਿਸਮਾਤ ਦੇ ਡੈਡੀ ਵੀ ਸਾਡੇ ਨਾਲ ਨੇ, ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਬਸ ਬੜੀਆ, ਤੁਸੀਂ ਸੁਣਾਓ? ਸਰ, ਕਿੱਦਾਂ ਦਾ ਮਹਿਸੂਸ ਹੋ ਰਿਹਾ ਇਹ ਸਾਰਾ ਕੁਛ ਦੇਖ ਕੇ? ਮੈਨੂੰ ਬਹੁਤ ਵਧੀਆ ਮਹਿਸੂਸ ਹੋ ਰਿਹਾ, ਪ੍ਰਾਊਡ ਵੀ ਹੋ ਰਿਹਾ ਆਪਣੇ ਬੇਟੇ 'ਤੇ। ਤੁਸੀਂ ਕਿੰਨੇ ਕੁ ਬਹਾਨੇ ਬਣਾਉਂਦੇ ਸੀ ਆਪਣੇ ਸਕੂਲ ਟਾਈਮ? ਨਹੀਂ, ਐਕਚੁਲੀ ਸਾਡਾ ਟਾਈਮ ਥੋੜ੍ਹਾ ਪੁਰਾਣਾ ਟਾਈਪ ਆ ਸੀ, ਅਸੀਂ ਕੋਈ ਜ਼ਿਆਦਾ ਬਹਾਨੇ ਨਹੀਂ ਸੀ ਬਣਾਉਣੇ ਪੈਂਦੇ, ਸਾਨੂੰ ਪਤਾ ਸੀ ਜਾਣਾ ਤਾਂ ਪੈਣਾ ਹੀ ਆ ਜੀ, ਅਤੇ ਕਿਉਂ ਨਹੀਂ ਇੰਨਾ ਚੰਗਾ ਵੀ ਪਹਿਲਾਂ ਹੁਣ ਜਾ ਹੀ ਜਾਓ, ਅਤੇ ਜਾਂਦੇ ਸੀਗੇ ਅਸੀਂ ਸਕੂਲ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਸੀਗੀ। ਹਾਂਜੀ, ਤੁਹਾਡੇ ਵਾਲੇ ਕੁੱਟਦੇ ਵੀ ਸੀ?
ਉਹ ਤਾਂ ਝਿੜਕਾਂ ਤਾਂ ਪੈਂਦੀਆਂ ਹੁਣ ਵੀ ਪੈਂਦੀਆਂ, ਇਹ 'ਚ ਕੀ ਹੈ, ਮਾਂ ਬਾਪ ਤਾਂ ਮਾਂ ਬਾਪ ਹੀ ਰਹਿੰਦੇ ਆ ਨਾ, ਚਾਹੇ ਬੰਦਾ ਜਿੰਨਾ ਮਰਜ਼ੀ ਵੱਡਾ ਹੋ ਜਾਏ ਉਮਰ 'ਚ ਰੁਤਬੇ 'ਚ ਜਿਸ 'ਚ ਮਰਜ਼ੀ, ਬਟ ਮਾਂ ਬਾਪ ਦੇ ਲਈ ਤਾਂ ਉਹ ਬੱਚਾ ਹੀ ਰਹਿੰਦਾ ਹਮੇਸ਼ਾ, ਪਰ ਜੇ ਮਾਂ ਬਾਪ ਦੀਆਂ ਝਿੜਕਾਂ ਮਿਲਦੀਆਂ ਰਹਿਣ ਮਤਲਬ ਬੰਦਾ ਸੁਖੀ ਹੈ। ਜਿਵੇਂ ਕਿ ਨਾ ਬਿਸਮਾ ਦੇ ਨਾ ਯੂਟਿਊਬ 'ਤੇ ਗਾਣੇ ਅਸੀਂ ਸੁਣੇ, ਕਮਲ ਖਾਨ ਦਾ ਕਵਰ ਸੌਂਗ ਅੰਮੀ ਗਾਣਾ ਗਾਇਆ ਇਹਨਾਂ ਨੇ, ਬਹੁਤ ਜ਼ਿਆਦਾ ਵਰਲਡ ਪਾਪੂਲਰ ਵੀ ਹੋਇਆ ਸੀ। ਸੋ ਕਿਵੇਂ ਲੱਗਿਆ ਕਿ ਨਹੀਂ ਬਿਸਮਾਦ ਹੁਣ ਤਿਆਰ ਹੈ? ਬਿਸਮਾਦ ਦੇ ਟੀਚਰ ਨੇ ਆਪਣਾ ਗੁਰਦਾਸਪੁਰ 'ਚ ਜਿਨ੍ਹਾਂ ਦਾ ਨਾਮ ਹੈ ਸਾਗਰ, ਅਤੇ ਉਹ ਪਿਛਲੇ ਇੱਕ ਡੇਢ ਸਾਲ ਤੋਂ ਬਿਸਮਾਦ ਨੂੰ ਟ੍ਰੇਨ ਕਰ ਰਹੇ ਸਿੰਗਿੰਗ ਦੇ ਲਈ, ਔਰ ਬਹੁਤ ਅੱਛੇ ਟੀਚਰ ਹੈ ਉਹ, ਸਾਡਾ ਛੋਟਾ ਭਰਾ ਹੀ ਹੈ, ਅਤੇ ਇਹਦੀ ਸਿੰਗਿੰਗ ਜੋ ਹੈ ਬੇਸਿਕਲੀ ਉਹਦੀ ਮਿਹਨਤ ਦਾ ਨਤੀਜਾ, ਔਰ ਬਸ ਜਦੋਂ ਭਾਅ ਜੀ ਹੋਰਾਂ ਨੂੰ ਲੱਗਿਆ ਕਿ ਵੀ ਹੁਣ ਥੋੜ੍ਹਾ ਜਿਹਾ ਬੱਚਾ ਕਰ ਸਕਦਾ ਪਰਫੋਰਮ, ਅਤੇ ਫਿਰ ਇਹਨਾਂ ਨੇ ਮੇਰੇ ਨਾਲ ਸੰਪਰਕ ਕੀਤਾ, ਇਹ ਆਏ। ਮੈਂ ਵੀ ਪਹਿਲਾਂ ਕਿਉਂਕਿ ਮੇਰੇ ਬ੍ਰਦਰ ਨਾਲ ਗੱਲ ਹੋਈ ਸੀ, ਤਾਂ ਮੈਂ ਬ੍ਰਦਰ ਨੂੰ ਇਹੀ ਕਿਹਾ ਸੀ, ਮੈਂ ਕਿਹਾ ਤੂੰ ਬੁਲਾ ਲੈ ਪਰ ਮੈਂ ਇੱਕ ਵਾਰੀ ਪਹਿਲਾਂ ਸੁਣੂੰਗਾ, ਜੇ ਮੈਨੂੰ ਲੱਗੇਗਾ ਠੀਕ, ਕਿਉਂਕਿ ਬੱਚੇ ਦੇ ਨਾਲ ਨਾ ਬਹੁਤ ਰਿਸਪੋਂਸੀਬਿਲਿਟੀਜ਼ ਜੁੜ ਜਾਂਦੀਆਂ, ਵੀ ਜੇ ਮੈਨੂੰ ਲੱਗੇਗਾ ਕਿ ਹਾਂ ਬੱਚਾ ਪਰਫੋਰਮ ਕਰ ਸਕਦਾ, ਫਿਰ ਹੀ ਮੈਂ ਰਿਕਾਰਡ ਕਰੂੰਗਾ, ਅਦਰਵਾਈਜ਼ ਕੋਈ ਨਹੀਂ ਮਨਾ ਕਰਦਾਂਗੇ। ਅਤੇ ਫਿਰ ਭਾਅ ਜੀ ਹੋਰੀ ਆਏ ਅਤੇ ਗਾਇਆ ਇਹਨੇ ਬੜਾ ਅੱਛਾ, ਮੈਨੂੰ ਪਸੰਦ ਆਇਆ, ਫਿਰ ਹੁਣ ਭਾਅ ਜੀ ਹੋਰਾਂ ਨਾਲ ਪਿਆਰ ਹੀ ਇੰਨਾ ਪੈ ਗਿਆ ਤਾਂ ਹੁਣ ਫੈਮਿਲੀ ਦੀ ਤਰ੍ਹਾਂ ਆਇਆ ਸਭ। ਸੋ ਅੱਗੇ ਤੁਹਾਡੀ ਛੱਤ ਛਾਇਆ ਦੇ ਵਿੱਚ ਰਹਿ ਕੇ ਇਹਨਾਂ ਨੇ ਹੋਰ ਕਲਾਕਾਰ ਬਣ ਜਾਣਾ, ਪਰਮਾਤਮਾ ਦੀ ਕਿਰਪਾ ਰਹਿਣੀ ਚਾਹੀਦੀ ਹੈ। ਸੋ ਸਰ, ਕਦੋਂ ਦਾ ਦੇਖ ਰਹੇ ਹੋ ਇਸ ਤਰ੍ਹਾਂ ਇਹਨਾਂ ਦੇ ਟੈਲੈਂਟ ਨੂੰ, ਕਦੋਂ ਤੁਸੀਂ ਅਬਜ਼ਰਵ ਕੀਤਾ ਕਿ ਨਹੀਂ ਇਸ ਫੀਲਡ ਦੇ ਵਿੱਚ ਹੁਣ ਬਿਸਮਾਦ ਕੁਛ ਕਰ ਸਕਦੇ ਨੇ, ਉਹਨਾਂ ਨੂੰ ਅੱਗੇ ਲਿਜਾਇਆ ਜਾਏ? ਇਹ ਜਦੋਂ 3 ਕੁ ਸਾਲ ਦਾ ਸੀਗਾ, ਹੁਣ ਇਹਦੀ 8 ਈਅਰ ਦਾ ਹੋ ਗਿਆ, ਅਤੇ 3 ਕੁ ਸਾਲ ਦਾ ਸੀਗਾ ਜਦੋਂ ਇਹ ਮਤਲਬ ਇਹਦੇ 'ਚ ਸਿਮਟਮ ਦੇਖਣੇ ਸ਼ੁਰੂ ਹੋ ਗਏ ਸੀਗੇ, ਅਤੇ ਫਿਰ ਅਸੀਂ ਫਿਰ ਹੌਲੀ ਹੌਲੀ ਮੈਨੇ ਕਿਹਾ ਵੀ ਚਲੋ ਹੁਣ ਕੋਈ ਕਦੀ ਸਕੂਲ ਜਾਣਾ, ਇਹਨੇ ਟੇਬਲ ਦੇ ਉੱਤੇ ਮੈਡਮ ਨੇ ਦੱਸਣਾ ਵੀ ਇਹਨਾਂ ਦੇ ਟੀਚਰਸ ਨੇ ਵੀ ਇਹ ਟੇਬਲ ਦੇ ਉੱਤੇ ਢੋਲਕੀ ਵਜਾਉਂਦਾ, ਮੈਂ ਕਿਹਾ ਕੋਈ ਗੱਲ ਨਹੀਂ ਘਰ ਵੀ ਵਜਾਉਂਦਾ ਆ। ਫਿਰ ਢੋਲ ਸੀਗਾ, ਢੋਲ ਅਤੇ ਤਕਰੀਬਨ ਸਾਡੇ ਜਿਹੜੇ ਪੜੋਸੀ ਸੀ ਉਹਨਾਂ ਨੂੰ ਤਾਂ ਰਾਤ ਨੂੰ ਉਹਨੇ ਫਿਰ ਜੇ ਆਪਾਂ ਜਾਣਾ ਮੋਸਟਲੀ ਕਈ ਰਾਤ ਨੂੰ ਆਉਣਾ, ਲੇਟ ਹੋ ਜਾਣਾ ਘਰਾਂ ਦੇ ਕਿਤੇ ਜਾਣਾ, ਅਤੇ ਇਹਨੇ ਰਾਤ ਨੂੰ ਵੀ ਆਪਣਾ ਜਿਹੜਾ ਪੰਜਾਬੀ 'ਚ ਕਹਿੰਦੇ ਨਾ ਭੁੱਸ ਪੂਰਾ ਕਰਦਾ ਹੁੰਦਾ ਸੀ, ਵੀ ਜਿੰਨਾ ਚਿਰ ਰੋਜ਼ ਇੱਕ ਢੋਲ ਨਾ ਵਜਾ ਲਏ ਉੰਨੀ ਦੇਰ ਤੱਕ ਇਹ ਮਤਲਬ ਕੁਛ ਖਾਂਦਾ ਪੀਂਦਾ ਨਹੀਂ ਸੀਗਾ। ਸੋ ਸਾਨੂੰ ਪਤਾ ਲੱਗ ਗਿਆ ਸੀਗਾ ਵੀ ਇਹ ਠੀਕ ਹੈ। ਫਿਰ ਬਾਕੀ ਜਦੋਂ ਏ ਦੇ ਹਿਸਾਬ ਨਾਲ ਥੋੜ੍ਹਾ ਜਿਹਾ ਮਚੋਰ ਹੋਇਆ ਵੀ ਠੀਕ ਹੈ ਹੁਣ, ਪਹਿਲਾਂ ਤਾਂ ਕਈ ਵਾਰੀ ਅਸੀਂ ਕਹਿਣਾ ਨਹੀਂ ਯਾਰ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ, ਉਦੋਂ ਜਿੱਦ ਕਰਦਾ ਸੀਗਾ, ਅਤੇ ਥੋੜ੍ਹਾ ਜਿਹਾ ਫਿਰ ਸਾਨੂੰ ਲੱਗਾ, ਫਿਰ ਇਹਨੂੰ ਟੀਚਰ ਭਾਅ ਜੀ ਨੇ ਦੱਸਿਆ ਸਾਗਰ ਗੁਰਦਾਸਪੁਰ ਸਾਡੇ, ਉਹਨਾਂ ਦੀ ਰਹਿਨੁਮਾਈ 'ਚ ਸਿੱਖ ਰਿਹਾ, ਕਲਾਸੀਕਲ ਕਰ ਰਿਹਾ, ਹੁਣ ਵੀ ਚੱਲ ਰਹੀ ਹੈ ਟ੍ਰੇਨਿੰਗ ਬੰਦਾ। ਅਤੇ ਬਾਕੀ ਭਾਅ ਜੀ ਹੁਣੇ ਭਾਅ ਜੀ ਦੀ ਰਹਿਨੁਮਾਈ 'ਚ ਬਾਕੀ ਇਹਨਾਂ ਨੂੰ ਸੌਂਪਿਆ ਬੱਚਾ, ਜਿਸ ਤਰ੍ਹਾਂ ਵੀ ਇਹ ਗਾਈਡ ਕਰਨਗੇ ਅਸੀਂ ਤਾਂ ਇਹਨਾਂ ਦੇ ਨਾਲ ਹੈ ਬਸ। ਹਾਂਜੀ ਸੋ ਸਰ, ਹੁਣ ਚਿਲਡਰਨ ਡੇ ਦਾ ਸਰਪ੍ਰਾਈਜ਼ ਦੇਣ ਜਾ ਰਹੇ ਹੋ, ਕੀ ਕੁਛ ਕਹਿਣਾ ਚਾਹੋਗੇ ਆਪਣੇ ਫੈਨਸ ਨੂੰ ਤੇ ਬਾਕੀ ਸਾਰੇ ਕਲਾਕਾਰ? ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਇਹ ਬੱਚਿਆਂ ਦੇ ਲਈ ਗਾਣਾ ਹੈ, ਬੱਚੇ ਨੇ ਗਾਇਆ, ਬੱਚਿਆਂ ਦੇ ਦਿਨ 'ਤੇ ਆ ਰਿਹਾ, ਸੋ ਆਪਣੇ ਸਾਰੇ ਬੱਚਿਆਂ ਨੂੰ ਗਾਣਾ ਜ਼ਰੂਰ ਦਿਖਾਇਓ, ਔਰ ਤੁਸੀਂ ਗਾਣਾ ਦੇਖੋਗੇ ਤੁਹਾਨੂੰ ਬਹੁਤ ਮਜ਼ਾ ਆਏਗਾ, ਔਰ ਤੁਹਾਨੂੰ ਲੱਗੇਗਾ ਕਿ ਵਾਕਈ ਬੱਚਿਆਂ ਲਈ ਚੀਜ਼ ਹੈ, ਕਿਉਂਕਿ ਅਕਸਰ ਅਸੀਂ ਬੱਚਿਆਂ ਨੂੰ ਰੋਕਦੇ ਹਾਂ ਕਿ ਇਹ ਗਾਣਾ ਨਾ ਸੁਣੋ, ਉਹ ਗਾਣਾ ਨਾ ਸੁਣੋ, ਲੇਕਿਨ ਇਹ ਗਾਣਾ ਐਸਾ ਹੈ ਜਿਹਨੂੰ ਦੇਖ ਕੇ ਸੁਣ ਕੇ ਪੇਰੈਂਟਸ ਕਹਿਣਗੇ ਕਿ ਗਾਣਾ ਸੁਣੋ ਔਰ ਇੰਜੋਏ ਕਰਨਗੇ ਪੇਰੈਂਟਸ ਆਪ ਵੀ ਅਤੇ ਬੱਚੇ ਵੀ। ਬਿਸਮਾ, ਤੁਹਾਡੇ ਫੇਵਰੇਟ ਸਿੰਗਰ ਕੌਣ ਨੇ? ਰਣਜੀਤ ਬਾਵਾ। ਅੱਛਾ, ਸਿੱਧੂ ਮੂਸੇਵਾਲੇ ਦੇ ਗਾਣਾ ਤੁਸੀਂ ਗਾਇਆ ਸੀ ਨਾ, ਉਹ ਬਹੁਤ ਜ਼ਿਆਦਾ ਪਾਪੂਲਰ ਹੋਇਆ ਸੀ, ਕਿਹੜਾ ਸੌਂਗ ਸੀ ਉਹ? ਦਸ ਪੁੱਤ ਤੇਰਾ ਹੈ ਦੇ ਦੋਨ ਕਾਸਤੋਂ, ਅਸੀਂ ਸੁਣਾਂਗੇ ਹੁਣ। ਦਸ ਪੁੱਤ ਤੇਰਾ ਹੈ ਦੇ ਦੋਨ ਕਾਸਤੋਂ, ਚੰਗਾ ਭਲਾ ਹੱਸਦਾ ਸੀ ਮੋਨ ਕਾਸਤੋਂ, ਅਜੇ ਦੇ ਦਰਵਾਜ਼ੇ ਉੱਤੇ ਬਹੁਤ ਸ਼ਕੀ ਖੜੇ ਆ, ਮੈਂ ਚੰਗੀ ਤਰ੍ਹਾਂ ਜਾਣਦਾ ਹੈ ਕੌਣ ਕਾਸਤੋਂ, ਕੁਝ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਝ ਤੈਨੂੰ ਫਰ ਥੱਲੇ ਲਾਉਣਾ ਚਾਹੁੰਦੇ ਨੇ, ਕੁਝ ਇੱਥੇ ਆਏ ਬੜੇ ਭੁੱਖੇ ਫਿਮਦੇ, ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ ਨੇ, ਮੁਸੀਬਤ ਤਾਮਦਾ ਤੇ ਪਈ ਰਹਿੰਦੀ ਹੈ, ਦੱਬੀ ਨਾ ਤੂੰ ਦੁਨੀਆ ਸਵਾਦ ਲੈਂਦੀ ਹੈ, ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬੰਨਾ ਮਿਹਾਈ ਰੇਤ ਮਿਲੂਗੀ, ਨਿਤ ਕੰਟਰੋਵਰਸੀ ਕਰੇ ਤੇ ਮਿਲੂਗੀ, ਧਰਮਾਂ ਦੇ ਨਾਮ ਤੇ ਦਵੇ ਤੇ ਮਿਲੂਗੀ, ਸੱਚ ਬੋਲੇਗਾ ਤਾਂ ਮਿਲੂ 295 ਜੇ ਕਰੇਗਾ ਤੇਰੇ ਕੀ ਪੋਤੇ ਹੈ ਤੇ ਮਿਲੂਗੀ। ਵਾਓ, ਮਾਈਂਡ ਕਿੰਨਾ ਸ਼ਾਰਪ ਹੈ, ਪੂਰਾ ਗਾਣਾ ਰਟਿਆ ਆ, ਬਿਲਕੁਲ ਬਿਲਕੁਲ ਇਹਨੂੰ ਯਾਦ ਹੈ ਅੱਛੀ ਤਰ੍ਹਾਂ, ਔਰ ਇਹੀ ਤਾਂ ਮੈਂ ਗੱਲ ਕਹਿ ਰਿਹਾ ਨਾ, ਕਿਉਂਕਿ ਇਹ ਵੀ ਗਾਣਾ ਨੀਂਦ ਬੜੀ ਆਉਂਦੀ ਜਦੋਂ ਅਸੀਂ ਕੀਤਾ, ਮੈਂ ਗਾਣਾ ਇਹਨੂੰ ਦਿੱਤਾ ਜਦੋਂ ਡੱਬਿੰਗ ਲਈ ਆਇਆ ਸੀ, ਤਾਂ ਇਹਨੂੰ ਪੂਰਾ ਗਾਣਾ ਬਾਏ ਹਾਰਟ ਯਾਦ ਸੀ।
ਸੋ ਇਸ ਤਰ੍ਹਾਂ ਦੇ ਬੱਚੇ ਦੀ ਕਲਾਕਾਰ ਦੀ ਅੱਜ ਦੀ ਡਿਮਾਂਡ ਹੈ ਰੱਬ ਕਰੇ ਇਸੇ ਤਰ੍ਹਾਂ ਤੁਸੀਂ ਸੁਪਰ ਹਿੱਟ ਕਲਾਕਾਰ ਬਣੋ ਅਤੇ ਵੱਡੇ ਹੋ ਕੇ ਵੀ ਸਾਡੇ ਨਾਲ ਇਸੇ ਤਰ੍ਹਾਂ ਰੂਬਰੂ ਹੋਇਓ ਅਤੇ ਇਸੇ ਤਰ੍ਹਾਂ ਅਸੀਂ ਵੀ ਤੁਹਾਡੀ ਇੰਟਰਵਿਊ ਲੈਂਦੇ ਰਹੀਏ ਆਲ ਦਾ ਬੈਸਟ ਥੈਂਕ ਯੂ ਸੋ ਮਚ ਗੱਲਾਂ ਬਾਤਾਂ ਥੈਂਕ ਯੂ ਸੋ ਮਚ ਸਰ